देश दुनिया च वसदे पंजाबियों नूं जी आया। मैं हरजिंदर सिंह रंधावा, तुसीं देख रहे हो पंजाब टैलीविजन, और मेरे नाल ने सरदार तरलोचन सिंह, साबका मैंबर राज सभा और साबका चेयरमैन घट गिणती कमिशन भारत सरकार। सरदार साहब जी आया, वाहेगुरु जी का खालसा, वाहेगुरु जी की फतेह। थैंक यू सरदार साहब। मैं अज सुन हो के रह गया जदों मैं ये खबर सुनी और सिंह साहब नूं बोलदिया सुनिया कि श्रोमणी गुरद्वारा प्रबंधक कमेटी तोड़ी जा सकती है, साजिशा इस दिशा दे विच जा रही कि श्रोमणी कमेटी नूं तोड़न की कार्रवाई हो रही है। वह हजूर साहब का जिक्र करते हैं कि उत्थे भी दखल अंदाजी हुई, हुकूमत का नजरिया वह कह रहे हैं और इत्थे वापर रही घटनावां ते भी वह फिक्र जाहर कर रहे हैं। मैनू दस्यो मैं किन्ना क फिक्रमंद होवां कि सचमुच इहो जिहा कुछ वापर सकदा 100 साल पुरानी संस्था जिहड़ी संविधानक संस्था है एक्ट दे राही होण चाहिए उहनूं कोई खतरा दिसदा तुहानूं लगदा तोड़ी जा सकदी श्रोमणी कमेटी? तुहाडा अनुभव बड़ा वसीह आ इहनां मामलिआं 'च। रंधावा जी तुहाडी इह जिहड़ी टिप्पणी है जां तुहाडा सवाल है, क्योंकि मैं इह टीवी ते ही सुणिआ है कि जथेदार साहब सिंह साहब जथेदार अकाल तख्त साहब ने एक टीवी ते जिहड़े लोग सवाल कर रहे सी उत्थे बोलदे इह खदशा जाहिर कीता है। मैं जिन्ना मैनू नॉलेज है जिन्ना एक्सपीरियंस है मैं ये कह सकता कि जथेदार साहब साढ़े कौम दे हाईएस्ट रिलीजियस अथॉरिटी है, जिन्हां दी मैं वकालत करदा हर दुनिया के जिन्नियां मेलां अजकल बाहरों आउंदियां। शायद तुसीं हैरान हो गए कि एक साडा ग्रुप है वह कहिंदी 11,000 सिख इंटलैक्चुअल का ग्रुप है, 11,000 ये सारे विदेशों ने 100 बंदा इंडिया का, सो एडा वड्डा ग्रुप है उहदे च मैं भी शामिल हाँ। उत्थे मेजॉरिटी मेल जथेदार अकाल तख्त साहब बारे, अकाल तख्त की बणतर बारे, अकाल तख्त किवें आजाद होवे, इहो जिहियां बहसां चलदियां, मतलब कि जिहड़ियां अगर तुसीं उह मैं बड़ियां मेलां उह जथेदार साहब नूं फारवर्ड भी करदा ताकि उहनां दी नॉलेज आवे वी कि दुनिया बाहर आफ्टरऑल जिहड़ी कौम दा रंधावा जी 30 लाख सिख बाहर वसदा है, मतलब कि असीं इक्को कौम हाँ जिसका एडा वड्डा प्रपोर्शनेट आपकी कम्यूनिटी 2 करोड़ चो 30 लाख बाहर चला जाए बहुत वड्डी गल है, और वह तबका भी बहुत इफेक्टिव हो। सो मैं ये गल्लां सुनता लेकिन अज जो जथेदार साहब ने कहा मैंने तो बड़ी हैरानगी है, सिंह साहब श्रोमणी कमेटी एक कॉन्स्टिट्यूशनल अथॉरिटी नाल बनी है, ये बनी है एक्ट 1925, ये पहला पंजाब स्टेट का एक्ट सी, जदों पपसू पंजाब ना जदों पंजाब और हरियाणा टुटे तो फिर इस करके कि हरियाणा और हिमाचल वक् हो गए, ये हुण आल इंडिया एक्ट बन ये होम मिनिस्ट्री को चला गया। सो जो हुण अगर कोई श्रोमणी कमेटी दे बारे कोई गल होएगी तो पार्लीमेंट करे, बल्कि पंजाब असैम्बली भी नहीं कर सकती। सो ये एक तो पहली गल बन समझनी चाहिए है। दूजा जथेदार साहब ने कोई होर दलील दी नहीं, इको गल कहती कि जी बड़ा खतरा है कौम। मेरी तो इको बेनती है कि सिंह साहब तुसी कौम दे इस वेले गुरु की कृपा नाल इस कुसदी ते हो कि जिते सिखां नूं भरोसा और ऐसी एक दिशा च रखो कि असी जिहड़ी सदियां तो नहीं मैं कहिंदा कि 40-50 साल तो एक लगातार जंग लड़ी जा रहे हैं सरकार दे बिना मतलब तो अखौती दुश्मन असी लभदे हां ते लभ के शुरू करदे हां। देखो जथेदार साहब कि इह श्रोमणी कमेटी इको ग्रुप के कब्जे से, कब्जा चलो उनकी इलेक्शन जीत के आए कि अकाली पार्टी की ही श्रोमणी कमेटी है। इस श्रोमणी कमेटी 2 बड़े वड्डे पिछले दिनों 2 सरकार इसे अकाली पार्टी ने काम करवाए कि भारत सरकार तो ये अमेंड करवा लिया इस एक्ट के हिंदू या सहजधारी सिख इसका मैंबर नहीं रहेगा। ये बड़ा इतिहासक फैसला से असी श्रोमणी कमेटी के कहण से अकाली दल के कहण से भारत सरकार ने करता, फिर इसे सरकार को फिर मतलब कि भारत सरकार दोनों पार्टियां ने एक बार बीजेपी की एक बार कांग्रेस ये फैसला करा लिया कि हरियाणा कमेटी वक्री नहीं बन सकती। हूँ ये भी पोलीटिकल फैसला थी अकाली दल के कहण से भारत सरकार मान गई। तो मैं तो समझना कि जिहड़ी सरकार कोई हो जायज मंग रिगार्डिंग श्रोमणी कमेटी अकाली पार्टी के कहण से करती आ रही, तो अज कि गल होगी कि जी मोदी सरकार क्योंकि पावर उन्हों को है कि वह इस SCPC तोड़ देगी, इतना कोई देखो पार्लीमेंट के एक्ट इदा तोड़न का कोई संभावना ही नहीं हो सकती।
मैनू इतिहास दे विच मैनू मैनू किताबां चो लंघदिआं इतिहासक किताबां पढ़दिआं क्योंकि साडी उम्र तां छोटी सी प्रताप सिंह कैरों दे जमाने च कैरों क्योंकि पंजाब दी राजनीति ते पेंडू राजनीति नूं चंगी तरह समझदा सी। प्रताप सिंह कैरों ने श्रोमणी कमेटी दी इलैक्शन च दखल दिता, शायद साध संगत बोर्ड भी बनाया और उदों इह जिहड़ा एक्ट सी है वी पंजाब दा ही एक्ट सी। जे चाहुंदे तां प्रताप सिंह कैरों तोड़ दिंदे पर वो इलेक्शन लड़ी कामयाब नहीं हुए पर उन्होंने इन्हों तोड़न की कोशिश नहीं की। इहदा मतलब है ये वक्त वक्त मौकियां ते जो कुछ भी वापरदा रहा उहदे उह मैनूं इतिहासक प्रसंग च जरा दस्सिओ कि कदों कदों हालात बुरे बने। देखो रंधावा जी 1925 च श्रोमणी कमेटी बनी, ठीक है जी। 25 तो बाद 47 तक अंग्रेज राज रहे, श्रोमणी कमेटी और सिखां दे झगड़े चलते ही रहे लगातार, कदे ना कदे साडा कोई इशू बन गया, कदे कोई इशू बनिया, साडियां ये चलदा रहा। लेकिन अंग्रेज सरकार ने कदे भी किसी वक्त भी श्रोमणी कमेटी की कोई दखल अंदाजी नहीं हुई। 47 तो बाद देश आजाद हो गया, श्रोमणी कमेटी पंजाब गवर्नमेंट के अंडर आ गई क्योंकि ये जो एक्ट बनया वो पाकिस्तान उधर रह गया तो ये फैसले च आ गए। उस वक्त एक बारी ਜਿਵੇਂ ਹੁਣੇ ਹੀ ਤੁਸੀਂ ਇਹ ਦਿਨ ਮਨਾਇਆ 1955 ਵਿੱਚ ਕਿ ਜੀ ਪੁਲਿਸ ਦਰਬਾਰ ਸਾਹਿਬ ਦਾਖਲ ਹੋ ਗਈ, ਸਾਨੂੰ ਉਹ ਯਾਦ ਆ ਗਿਆ ਕਈ ਸਾਲਾਂ ਬਾਅਦ ਕਿ ਉਹਨੂੰ ਅੱਜ ਬੜੀ ਜ਼ੋਰ ਨਾਲ ਸ਼੍ਰੋਮਣੀ ਕਮੇਟੀ ਨੇ ਉਹ ਦਿਨ ਮਨਾ ਲਿਆ ਕਿ ਜੀ ਸੱਚਰ ਸਾਹਿਬ ਦੇ ਟਾਈਮ ਪੁਲਿਸ ਜਿਹੜੀ ਆ ਪਰਿਕਰਮਾ 'ਚ ਆ ਗਈ। ਪਰ ਉਹ ਕਰ ਗਈ, ਪਰ ਇਹ ਮੈਂ ਸਮਝਦਾ ਸਾਡੀ ਮੈਂ ਮੇਰੀ ਆਦਤ ਹੈ ਕਿ ਮੈਂ ਸੱਚਾਈ ਬੋਲਣ ਤੋਂ ਡਰਦਾ ਨਹੀਂ। ਮੈਨੂੰ ਸਮਝ ਨਹੀਂ ਆਈ ਕਿ 55 ਦੇ ਮਨਾ ਲਿਆ ਕਿ ਪੁਲਿਸ ਆ ਗਈ। ਇਹ ਇਹਨਾਂ ਦੱਸਿਆ ਕਿ ਉਸ ਮੌਕੇ ਦਾ ਮੁੱਖ ਮੰਤਰੀ ਸੱਚਰ ਭੀਮ ਸਿੰਘ ਸੱਚਰ ਦਰਬਾਰ ਸਾਹਿਬ ਆਇਆ ਮਾਫ਼ੀ ਮੰਗਣ ਕਿ ਮੇਰੀ ਨਹੀਂ ਇਹ ਪੁਲਿਸ ਦੀ ਗਲਤੀ ਹੈ, ਵਧੀਕੀ ਤਾਂ ਮਾਫ਼ੀ ਮੈਂ ਮੰਗ। ਅਤੇ ਉਸ ਮਾਫ਼ੀ ਮੰਗਣ ਮਕਦ ਉਸਨੂੰ ਇਹ ਸਜ਼ਾ ਮਿਲੀ ਕਿ ਉਹਨੂੰ ਇੱਥੇ ਮੁੱਖ ਮੰਤਰੀ ਨੂੰ ਹਟਣਾ ਪਿਆ। ਅਸੀਂ ਉਹ ਤਾਰੀਫ ਨਹੀਂ ਕੀਤੀ, ਅਸੀਂ ਹਮੇਸ਼ਾ ਐਂਟੀ ਗੱਲ ਲੱਭ ਕੇ ਕਰਦੇ ਹਾਂ, ਹੱਕ ਦੀ ਗੱਲ ਦੇ ਮਗਰ ਅਸੀਂ ਟੁਰਦੇ ਹੀ ਨਹੀਂ ਕਿ ਭੀਮ ਸਿੰਘ ਸੱਚਰ ਉੱਥੇ ਆਇਆ। ਜੇ ਸਰਕਾਰ ਉੱਥੇ ਉਸ ਵਕਤ ਤੁਸੀਂ ਕਹਿੰਦੇ ਹੋ ਦਰਬਾਰ ਸਾਹਿਬ ਗਈ ਤਾਂ ਫਿਰ ਸਰਕਾਰ ਸ਼੍ਰੋਮਣੀ ਕਮੇਟੀ ਤੋੜ ਦਿੰਦੀ, ਬਜਾਏ ਉਹ ਗੱਲ ਕਰਨ ਦੇ ਮੁੱਖ ਮੰਤਰੀ ਮਾਫ਼ੀ ਮੰਗਣ ਆਇਆ। ਉਸ ਤੋਂ ਬਾਅਦ ਕੰਮ ਚੱਲਦਾ ਰਿਹਾ, ਬੜੇ ਸਾਡੇ ਮੋਰਚੇ ਲੱਗੇ। ਇੱਕ ਗੱਲ ਸਮਝਣੀ ਚਾਹੀਦੀ ਹੈ ਕਿ ਜਦੋਂ ਅਕਾਲੀ ਮੋਰਚਾ ਲੱਗਦਾ ਕੋਈ ਵੀ ਉਹ ਸ਼ੁਰੂ ਅੰਦਰੋਂ ਹੁੰਦਾ ਦਰਬਾਰ ਸਾਹਿਬ ਕੰਪਲੈਕਸ, ਅਸੀਂ ਕਹਿੰਦੇ ਜੀ ਅਕਾਲ ਤਖ਼ਤ ਸਾਹਿਬ ਤੋਂ ਸਾਹਮਣੇ। ਸਾਡੀ ਹਰ ਜੰਗ ਜਿਹੜੀ ਕਿ ਸਰਕਾਰ ਨਾਲ, ਔਰ ਜੰਗ ਵੀ ਸਾਡੀ ਲਗਾਤਾਰ ਹੈ, ਇਹ ਨਹੀਂ ਕਿ ਬੰਦ ਹੋਈ ਹੈ, ਕੋਈ ਨਾ ਕੋਈ ਸਾਨੂੰ ਹੋਰ ਪਾਉਣਾ ਚਾਹੀਦਾ, ਅਸੀਂ ਤਿਆਰ ਬਰ ਤਿਆਰ। ਉਹ ਸਾਰੀ ਅੰਦਰੋਂ ਸ਼ੁਰੂ ਹੁੰਦੀ ਦਰਬਾਰ ਸਾਹਿਬ। ਔਰ ਉਹ ਦੇਖੋ ਜਿਹੜਾ ਪੰਜਾਬੀ ਸੂਬਾ ਮੋਰਚਾ ਪਹਿਲਾਂ ਪੰਜਾਬੀ ਸੂਬਾ ਜ਼ਿੰਦਾਬਾਦ ਮੋਰਚਾ, ਉਹ ਸਾਰੇ ਅੰਦਰੋਂ ਹੋਏ, ਉਹਦੇ ਅੰਦਰੋਂ ਸ਼ੁਰੂ ਹੋਏ। ਕਦੇ ਸਰਕਾਰ ਨੇ ਨਹੀਂ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਕੁਛ ਕਰੋ, ਹਾਲਾਂਕਿ ਬਹੁਤ ਇਸ਼ੂ ਵਕਤ ਆਏ। ਲੇਕਿਨ ਸਰ ਪ੍ਰਤਾਪ ਸਿੰਘ ਕੈਰੋਂ ਐਜ਼ ਮੁੱਖ ਮੰਤਰੀ, ਕਿਉਂਕਿ ਉਹ ਐਕਸ ਅਕਾਲੀ ਸੀ, ਅਕਾਲੀ ਦਾ MLA ਰਿਹਾ, ਉਹਨੂੰ ਸਾਰਾ ਵਿਉਂਤ ਪਤਾ ਸੀ। ਉਹਨੇ ਸੋਚਿਆ, ਕਿਉਂਕਿ ਉਹਦੀ ਲੜਾਈ ਸੀ ਅਕਾਲੀ ਦਲ ਨਾਲ, ਕਿ ਸ਼੍ਰੋਮਣੀ ਕਮੇਟੀ ਨੂੰ ਮੈਂ ਕਿਵੇਂ ਆਪਣੇ ਕਬਜ਼ਾ ਮੀਨ ਕਿ ਮੇਰਾ ਮੈਜੋਰਟੀ ਹੋਵੇ। ਉਹਨਾਂ ਨੇ ਕੀਤਾ ਇੱਕ ਉਸ ਵਕਤ ਨਵੀਂ ਪੋਲੀਟੀਕਲ ਆਪਣੀ ਸਾਰੇ ਜੋੜ ਕੇ ਇੱਕ ਸੰਸਥਾ ਬਣਾਈ ਅਤੇ ਉਸ ਇਲੈਕਸ਼ਨ ਲੜੀ ਸ਼੍ਰੋਮਣੀ ਕਮੇਟੀ। ਲੇਕਿਨ ਮਸਤਾਰਾ ਸਿੰਘ ਦਾ ਇੰਨਾ ਮੌਜੂਦ ਸੀ ਕਿ ਉਹ ਕੈਰੋਂ ਗਰੁੱਪ ਹਾਰ ਗਿਆ ਅਤੇ ਫਿਰ ਇਹ ਜਿੱਤ ਗਏ। ਲੇਕਿਨ ਹਾਰਨ ਤੋਂ ਬਾਅਦ ਜੇ ਕੈਰੋਂ ਚਾਹੁੰਦਾ, ਦੇਖੋ ਕੈਰੋਂ ਕੋਲ ਹਥਿਆਰ ਸ਼ਕਤੀ ਸੀ, ਨਹਿਰੂ ਦੀ ਉਹਨੂੰ ਸਪੋਰਟ ਸੀ, ਅਤੇ ਉਹ ਚਾਹੁੰਦਾ ਤਾਂ ਸ਼੍ਰੋਮਣੀ ਕਮੇਟੀ ਦੀ ਕੋਈ ਅਮੈਂਡਮੈਂਟ ਕਰਦਾ ਦਿੰਦਾ, ਜੇ ਚਾਹੁੰਦਾ ਤਾਂ ਕੋਈ ਕਲਾਸ ਪਾ ਦਿੰਦਾ। ਮਿਸਾਲ ਹੈ, ਇੱਕ ਵੀ ਗੱਲ ਉਸਨੇ ਆਪਣੇ ਰਾਜ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੀ ਜਾਂ ਨੁਕਸਾਨ ਪਹੁੰਚਾਉਣ ਦੀ ਨਹੀਂ ਕੀਤੀ, ਬਾਵਜੂਦ ਕਿ ਉਹ ਐਂਟੀ ਅਕਾਲੀ ਸੀ। ਮਸਤਾਰਾ ਸਿੰਘ ਨੂੰ ਜੇਲ੍ਹ 'ਚ ਪਾਇਆ, ਬੜੇ ਸਿੱਖਾਂ ਨੂੰ ਜੇਲ੍ਹ 'ਚ ਪਾਇਆ, ਔਰ ਉਹ ਪੰਜਾਬੀ ਸੂਬਾ ਬਣਨ ਦੇ ਉਲਟ ਸੀ। ਉਹ ਕਹਿੰਦਾ ਵੱਡਾ ਪੰਜਾਬ ਰਹੇਗਾ ਅਤੇ ਸਿੱਖਾਂ ਨੂੰ ਫਾਇਦਾ ਹੋਏਗਾ, ਲੇਕਿਨ ਸ਼੍ਰੋਮਣੀ ਕਮੇਟੀ ਨਹੀਂ ਤੋੜੀ। ਸੋ ਉਸ ਤੋਂ ਬਾਅਦ ਅਤੇ ਸਰਕਾਰਾਂ ਕੈਰੋਂ ਤੋਂ ਬਾਅਦ ਕਾਮਰੇਡ ਰਾਮ ਕ੍ਰਿਸ਼ਨ, ਸਾਰੀਆਂ ਸਰਕਾਰਾਂ ਆਈਆਂ, ਆਪਣੀਆਂ ਅਕਾਲੀ ਸਰਕਾਰਾਂ ਆਈਆਂ, ਕਦੇ ਕੋਈ ਵੀ। ਅੱਛਾ, ਇਸ ਤੋਂ ਬਾਅਦ 84 ਹੋਇਆ। ਇਦੋਂ ਵੱਡਾ ਵਾਕਿਆ ਤੇ ਦੁਨੀਆਂ ਦੇ ਇਤਿਹਾਸ 'ਚ ਨਹੀਂ ਕਿ ਸਭ ਤੋਂ ਵੱਡੇ ਧਾਰਮਿਕ ਸਥਾਨ ਤੇ ਨੂੰ ਐਨੀਮੀ ਟੈਰਿਟਰੀ ਡਿਕਲੇਅਰ ਕੀਤਾ। ਲਾਵਾ ਜੀ, ਮੈਂ ਪਿੱਛੇ ਬੋਲਿਆ ਚਾਹੇ ਤੁਹਾਡੇ ਚੈਨਲ ਤੇ, ਇਹ ਸੀ ਸਿੱਖ ਭੁੱਲ ਗਏ ਕਿ ਜਦੋਂ 84 'ਚ ਅਟੈਕ ਹੋਇਆ ਦਰਬਾਰ ਸਾਹਿਬ ਤਾਂ ਇੱਕ ਲਿਖਤੀ ਆਰਡਰ ਹੋਇਆ ਕਿ ਇਹ ਐਨੀਮੀ ਟੈਰਿਟਰੀ ਹੈ। ਇਟ ਮੀਨ ਕਿ ਜਿਹੜਾ ਇਹ ਕੰਪਲੈਕਸ ਹੈ ਜਿੱਥੇ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੈ, ਇਹਨੂੰ ਐਨੀਮੀ ਟੈਰਿਟਰੀ ਆਰਮੀ ਨੇ ਡਿਕਲੇਅਰ ਕੀਤਾ। ਬਾਹਰ ਬੋਰਡ ਲੱਗੇ, ਮੈਂ ਆਪ ਦੇਖੇ ਅਤੇ ਮੈਂ ਰੋਲਾ ਪਾ ਕੇ ਉਹ ਬੋਰਡ ਤੁਰਵਾਏ। ਲੇਕਿਨ
ਜਦੋਂ ਇਹ ਐਨੀਮੀ ਟੈਰੀਟਰੀ ਹੈ, ਸਰਕਾਰ ਨੇ ਕਬਜ਼ਾ ਵੀ ਕਰ ਲਿਆ। ਦੇਖੋ ਦਰਬਾਰ ਸਾਹਿਬ ਸਿੱਖਾਂ ਦਾ ਐਂਟਰੀ ਬੰਦ ਰਹੀ ਕਈ ਮਹੀਨੇ, ਸੰਗਤ ਉੱਧਰ ਨਹੀਂ ਜਾ ਸਕੀ, ਤਾਂ ਉਦੋਂ ਵੀ ਕਿਸੇ ਨੇ ਇਹ ਨਹੀਂ ਸੋਚਿਆ ਕਿ ਸ਼੍ਰੋਮਣੀ ਕਮੇਟੀ ਤੋੜ ਦਿੱਤਾ। ਸੋ ਦੇਖੋ ਇੰਦਰਾ ਵਰਗੀ ਤਾਕਤਵਰ ਜਿਹਨੇ ਜਿਹੜਾ ਹਮਲਾ ਕਰ ਸਕਦੀ ਹੈ ਅਤੇ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਤੋੜ ਸਕਦੀ? ਲੇਕਿਨ ਮਜ਼ਾਲ ਹੈ, ਇੱਕ ਵਾਰੀ ਵੀ ਕੁਛ ਨਹੀਂ ਹੋਇਆ। ਹਾਲਾਂਕਿ ਉਸ ਵਕਤ ਸਰ ਆਤਮਾ ਸਿੰਘ ਚੇਅਰਮੈਨ ਐਕਟਿੰਗ ਬਣ ਗਏ ਸੀ ਸ਼੍ਰੋਮਣੀ ਕਮੇਟੀ, ਉਹਨਾਂ ਨੇ ਸਰ ਆਤਮਾ ਸਿੰਘ ਤੱਕ ਅਪਰੋਚ ਕੀਤੀ ਕਿ ਦੱਸੋ ਹੁਣ ਕੁਛ ਹੱਲ ਕੱਢੋ। ਆਤਮਾ ਸਿੰਘ ਜੀ ਨੇ ਕਮਾਲ ਕੀਤਾ, ਸਾਧੂ ਸਿੰਘ ਹਮਦਰਦ ਨਾਲ ਸਲਾਹ ਕਰਕੇ ਉੱਥੇ 5 ਜਥੇਦਾਰਾਂ ਦੇ ਹਵਾਲੇ ਕਰਤਾ ਕਿ ਕੌਮ ਦਾ ਫੈਸਲਾ ਇਹ ਕਰਨ, ਉਹ ਸਾਰਾ ਕੁਝ ਦਰਬਾਰ ਸਾਹਿਬ ਤੋਂ ਹੋਇਆ। ਸੋ ਲੇਕਿਨ ਇਹ ਤੋੜ ਹੀ ਨਹੀਂ ਗਏ। ਸੋ ਮੈਨੂੰ ਉਸ ਵਕਤ ਵੀ ਕੋਈ ਇਹਦਾ ਕਿਸੇ ਨੇ ਨਾ ਸ਼ੱਕ ਕੀਤਾ ਨਾ ਕਿਤੇ ਸਰਕਾਰ ਨੇ। ਫਿਰ ਇੰਦਰਾ ਜੀ ਦੇ ਬਾਅਦ ਸਿੱਖਾਂ ਦਾ ਕਤਲੇਆਮ ਹੋਇਆ, ਲੇਕਿਨ ਕਿਸੇ ਨੇ ਇਹ ਤੋੜੀ ਨਹੀਂ। ਸੋ ਮੈਂ ਸਮਝਾਂ ਜਥੇਦਾਰ ਸਾਹਿਬ ਇਹ ਐਲਾਨ ਜੋ ਕੀਤਾ ਬਹੁਤ ਸਤਿਕਾਰਯੋਗ ਹੈ, ਮੈਂ ਤਾਂ ਹਮੇਸ਼ਾ ਹੀ ਉਹਨਾਂ ਦਾ ਸਤਿਕਾਰ ਕਰਦਾ। ਲੇਕਿਨ ਇਹੋ ਜਿਹੇ ਬਿਆਨ ਜਥੇਦਾਰ ਸਾਹਿਬ ਦੇਣ ਵਕਤ ਕੌਮ, ਕਿਉਂਕਿ ਸਾਡੇ ਤਾਂ ਪਹਿਲਾਂ ਹੀ ਬੜੀਆਂ ਗੱਲਾਂ ਐਸੀਆਂ ਚੱਲ ਰਹੀਆਂ, ਅਸੀਂ ਕੋਈ ਨਾ ਕੋਈ ਬਹਾਨੇ ਲੱਭ ਕੇ ਐਂਟੀ ਸਰਕਾਰ, ਐਂਟੀ ਰਿਲੀਜੀਅਸ ਲੜਾਈਆਂ, ਰਿਲੀਜੀਅਸ ਫੀਲਿੰਗ ਕ੍ਰੀਏਟ ਕਰਦੇ ਹਾਂ। ਸੋ ਇਹ ਸਾਨੂੰ ਸੋਚਣਾ। ਹਾਂ, ਜਥੇਦਾਰ ਸਾਹਿਬ ਨੇ ਇੱਕ ਗੱਲ ਕਹੀ ਹੈ, ਉਹ ਮੈਂ ਵੀ ਪਿੱਛੇ ਜਿਹੇ ਬੜੇ ਅਖਬਾਰ ਪੜ੍ਹੇ ਕਿ ਜਿਹੜਾ ਇਹ ਜੋੜਾਕਾਰ ਬਣ ਰਿਹਾ ਉਹਦੇ ਹੇਠੋਂ ਕੋਈ ਪੁਰਾਤਨ ਇੱਕ ਜਗ੍ਹਾ ਨਿਕਲ ਆਈ। ਜਥੇਦਾਰ ਸਾਹਿਬ ਕਹਿੰਦੇ ਉਸ ਵਕਤ ਇੰਨੀ ਚਰਚਾ ਕਰਤੀ ਗਈ। ਜਥੇਦਾਰ ਸਾਹਿਬ, ਇਹ ਅੱਜ ਕੱਲ੍ਹ ਦਾ ਜ਼ਮਾਨਾ ਮੀਡੀਆ ਦਾ ਜ਼ਮਾਨਾ ਹੈ ਔਰ ਪੁਰਾਤਨ ਚੀਜ਼ਾਂ ਸੰਭਾਲਣ ਦਾ ਇੱਕ ਦੁਨੀਆਂ 'ਚ ਬਹੁਤ ਵੱਡੀ ਲਹਿਰ ਚੱਲ ਰਹੀ ਹੈ। ਅਤੇ ਜੇ ਪੁਰਾਤਨ ਕੋਈ ਬਿਲਡਿੰਗ ਨਿਕਲ ਆਈ ਤਾਂ ਬੜੇ ਸਿੱਖਾਂ ਨੇ ਬਿਆਨ ਦਿੱਤੇ, ਸਰਕਾਰ ਨੇ ਤਾਂ ਕੋਈ ਬਿਆਨ ਦਿੱਤਾ ਹੀ ਨਹੀਂ, ਔਰ ਉਹਨਾਂ ਸਿੱਖਾਂ ਨੇ ਦਿੱਤੇ ਕਿ ਜਿਹੜੇ ਬਹੁਤ ਤਕੜੇ ਇਸ ਕੰਮ 'ਚ ਮਾਹਿਰ ਹਨ। ਜਿਹੜਾ ਇੱਕ ਸਾਡੇ ਡਿਜੀਟਲ ਸੈਂਟਰ ਹੈ, ਦਵਿੰਦਰ ਸਿੰਘ ਹੈ ਇੰਚਾਰਜ ਮੁੰਡਾ, ਉਸਨੇ ਤਾਂ 3-4 ਐਸੀਆਂ ਮੇਲਾਂ ਪਾਈਆਂ, ਵਿਦੇਸ਼ੀ ਸਿੱਖਾਂ ਨੇ ਪਾਈਆਂ ਕਿ ਉਹ ਬਚਾ ਲਓ। ਦੱਸੋ ਇਹ ਕਹਿਣ ਦਾ ਕੋਈ ਐਂਟੀ ਸ਼੍ਰੋਮਣੀ ਕਮੇਟੀ ਕੀ? ਉਹ ਤਾਂ ਤੁਹਾਨੂੰ ਸੁਝਾਅ ਹੈ। ਹੁਣ ਇਹਨਾਂ ਨੇ ਕਹਿਤਾ ਜਥੇਦਾਰ ਸਾਹਿਬ ਨੇ ਕਿ ਜੀ ਉਹ ਗੁਰੂ ਰਾਮਦਾਸ ਸਰਾਂ ਬਾਰੇ, ਹੁਣ ਲੋਕਾਂ ਦੀ ਜਥੇਦਾਰ ਜੀ ਬੋਲਣਾ ਅੱਜ ਕੱਲ੍ਹ ਆਜ਼ਾਦੀ ਹੈ, ਹਰ ਬੰਦਾ ਰਾਏ ਦਿੰਦਾ, ਹਰ ਸਿੱਖ ਰਾਏ ਦਿੰਦਾ, ਤੋ ਰਾਏ ਸੁਣੋ, ਫੈਸਲਾ ਤੁਸੀਂ ਕਰਨਾ। ਲੇਕਿਨ ਇਹ ਸਮਝੋ ਕਿ ਸਾਜਿਸ਼ ਹੋ ਰਹੀ, ਮੈਂ ਇਸ ਗੱਲ 'ਤੇ ਬਿਲਕੁਲ ਹੀ ਕੋਈ ਮੇਰੀ ਤਾਂ ਸਮਝ ਤੋਂ ਬਾਹਰ ਹੈ ਕਿ ਕੋਈ ਭਾਰਤ ਸਰਕਾਰ ਕਿਸੇ ਪਾਰਟੀ ਦੀ ਹੋ ਅੱਜ ਤੱਕ, ਔਰ ਮੈਂ 2 ਮਿਸਾਲਾਂ ਦਿੱਤੀਆਂ, ਸਰਕਾਰ ਹਮੇਸ਼ਾ ਤੁਹਾਡੀ ਮਦਦ ਕਰਦੀ, ਤਾਂ ਅਸੀਂ ਕਿਸ ਗੱਲ 'ਤੇ ਲੜਦੇ? ਜਥੇਦਾਰ ਸਾਹਿਬ ਨੇ ਇੱਕ ਹੋਰ ਕਹਿਤੀ ਕਿ ਪਟਨਾ ਸਾਹਿਬ 'ਚ ਵੀ ਪਟਨਾ ਦਾ ਮੁੱਖ ਮੰਤਰੀ ਉਹ ਹੈ ਜਿਹਨੂੰ ਸਾਰੀ ਸਿੱਖ ਕੌਮ ਫਰੋਪਾ ਦਿੰਦੀ, ਨਿਤੀਸ਼ ਕੁਮਾਰ। ਸਾਰੀ ਕੌਮ ਨੇ ਸਭ ਤੋਂ ਵੱਧ ਸਲਾਹਨਾ ਕੀਤੀ ਹੈ ਨਿਤੀਸ਼ ਕੁਮਾਰ ਦੀ, ਹੁਣ ਕੀ ਉਹ ਪਟਨਾ ਸਾਹਿਬ ਵਿੱਚ ਨੂੰ ਛੇੜੇਗਾ? ਉਹ ਵੀ ਕਹਿਤਾ। ਇੱਕ ਜਥੇਦਾਰ ਸਾਹਿਬ ਨੇ ਕਿਹਾ ਕਿ ਜੀ ਮਹਾਰਾਸ਼ਟਰ ਨੇ ਚੇਅਰਮੈਨ ਲਾਤਾ। ਹੁਣ ਦੇਖੋ, ਮਾਫ਼ ਕਰਿਓ ਮੈਂ, ਕਿਉਂਕਿ ਪੋਲੀਟਿਕਸ ਦੀ ਗੱਲ ਹੈ, ਬਈ ਜੇ ਸਰਕਾਰ ਨੇ ਕੋਈ ਚੇਅਰਮੈਨ ਲਾਇਆ, ਕਿਹਨੂੰ ਲਾਇਆ? ਪਹਿਲਾਂ ਜਿਹੜਾ ਇੱਕੋ ਸਿੱਖ MLA ਇਲੈਕਟ ਹੋਇਆ ਸਾਰੇ ਮਹਾਰਾਸ਼ਟਰ 'ਚ, ਤਾਰਾ ਸਿੰਘ, ਉਹ ਚੇਅਰਮੈਨ ਲੱਗ ਗਿਆ, ਉਹਦੀ ਡੈਥ ਹੋ ਗਈ। ਹੁਣ ਇਹ ਨਵਾਂ ਚੇਅਰਮੈਨ ਆਇਆ, ਜਿਹੜਾ ਹੁਣ ਚੇਅਰਮੈਨ ਹੈ ਉਹ ਤਾਂ ਹੈ ਹੀ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਦੀ ਰੂਲਿੰਗ ਪਾਰਟੀ ਦਾ ਹੱਕ ਦਾ, ਅਤੇ ਉਹਦੇ ਲਵਾਣ 'ਚ ਵੀ ਮੈਂ ਹੁਣ ਕੀ ਕਹਾਂ, ਮੈਂ ਬਹੁਤੀਆਂ ਗੱਲਾਂ ਹੁਣ ਚੰਗੀ ਨਹੀਂ ਲੱਗਦੀਆਂ। ਅਤੇ ਅਸੀਂ ਕਿਹਾ ਜੀ ਉਹ ਲਾਉਣ ਨਾਲ ਕੀ ਹਜ਼ੂਰ ਸਾਹਿਬ ਨੂੰ ਕੀ ਫਰਕ ਪੈ ਗਿਆ? ਔਰ ਜੋ ਸੇਵਾ ਮਨਾਸ ਕਰ ਰਿਹਾ ਇਸ ਵੇਲੇ ਸਾਰੀ ਵਰਲਡ 'ਚ, ਉਹਨੇ ਸਿੱਖਾਂ ਦੀ ਉਸਤ ਕਰਾਈ, ਉਹਨੇ ਕਿਹਾ ਮੈਂ ਉੱਥੇ ਸੋਨਾ ਸਾਰਾ ਰੱਖ ਕੇ ਹਸਪਤਾਲ ਬਣਾਉਂਦਾ, ਜਾਇਜ਼ਾ ਹੋ ਗਈ, ਔਰ ਸਾਰਾ ਸਿੱਖ ਧਰਮ ਨੇ ਉਹਦੀ ਤਾਰੀਫ ਕੀਤੀ। ਸੋ ਕਈ ਗੱਲਾਂ ਅਸੀਂ ਬਿਨਾਂ ਮਤਲਬ ਤੋਂ ਕਿ ਜੀ ਸਰਕਾਰ ਦਾ ਦਖਲ, ਬਈ ਜੇ ਦਖਲ ਉਹ ਹੋਵੇ ਜਿਹੜਾ ਸਿੱਖੀ ਦੇ ਖਿਲਾਫ, ਦਖਲ ਕੇ ਇਹ ਸੋਚੋ ਵੀ ਇਹ ਸਿੱਖੀ ਦੇ ਕੀ ਉਲਟ ਹੋ ਗਿਆ, ਕਿਹੜੀ ਗੱਲ ਹੋ ਗਈ? ਤਾਂ ਮੈਂ ਤਾਂ ਜਥੇਦਾਰ ਸਾਹਿਬ ਬੇਨਤੀ ਕਰਾਂਗਾ ਕਿ ਜਦੋਂ ਇਹ ਬਿਆਨ ਦਿੰਦੇ ਨੇ, ਕਮ ਸੇ ਕਮ ਇਹੋ ਜਿਹੇ ਬਿਆਨ ਜਿਹਦੇ ਨਾਲ ਸਾਰੀ ਕੌਮ ਡਰ ਜਾਏ, ਕੌਮ ਤਤਪਰ ਹੋ ਜਾਏ, ਉਹ ਹਮਲਾ ਹੋਇਆ ਤਿਆਰ ਹੋ ਜਾਓ। ਸੋ ਇਹ ਗੱਲਾਂ ਸਾਨੂੰ ਸ਼ਾਇਦ ਸਿੱਖਾਂ ਦੇ ਹੱਕ 'ਚ ਨਹੀਂ। ਜੀ ਸਰਦਾਰ ਸਾਹਿਬ, 2 ਲਫ਼ਜ਼, ਇੱਕ ਤਾਂ ਤੁਸੀਂ ਜਦੋਂ ਇੰਦਰਾ ਦਾ ਜ਼ਿਕਰ ਕੀਤਾ ਵੀ ਉਹ ਬੜੀ ਤਾਕਤਵਰ ਸੀ, ਨੋ ਡਾਊਟ ਬਹੁਤ ਤਾਕਤਵਰ ਸੀ ਉਹ, ਸਿਆਸੀ ਜਾਂ ਪ੍ਰਸ਼ਾਸਨਿਕ ਨਜ਼ਰੀਏ ਤੋਂ ਸਾਰੀ ਆਰਮੀ ਉਹਦੀ ਜੇਬ 'ਚ ਸੀ, ਲੇਕਿਨ ਉਹ ਬਹੁਤ ਡਰੂ ਔਰਤ ਵੀ ਸੀ ਜਿਹਨੇ ਇੱਕ ਧਾਰਮਿਕ ਸਥਾਨ ਦੇ ਉੱਤੇ ਆਰਮੀ ਨੂੰ ਆਰਡਰ ਕਰਤਾ ਔਰ ਜਿਹੜਾ ਐਨਮੀ ਟੈਰੀਟਰੀ ਘੋਸ਼ਿਤ ਕਰਤੀ। ਮੈਨੂੰ ਲੱਗਦਾ ਸਾਨੂੰ, ਕਿਉਂਕਿ ਇਹ ਮਾਮਲੇ ਇਹੋ ਜਿਹਾ ਜਦੋਂ ਇਤਿਹਾਸ 'ਚ ਗੱਲ ਆਊਗੀ ਤਾਂ ਇੰਦਰਾ ਦੇ ਰੋਲ ਨੂੰ ਸਿੱਖਾਂ ਦੇ ਨਜ਼ਰੀਓਂ ਬੜੀ ਨੈਗੇਟਿਵਿਟੀ ਨਾਲ ਦੇਖਿਆ ਜਾਊਗਾ। ਜੋ ਵੀ ਹਾਲਾਤ ਬਣੇ, ਕਤਲੇਆਮ ਹੋਇਆ ਦਿੱਲੀ 'ਚ, ਇੰਦਰਾ ਦਾ ਵੀ ਕਤਲ ਹੁੰਦਾ, ਕਈ ਕੁਝ ਇਤਿਹਾਸ 'ਚ ਪਿਆ, ਅਸੀਂ ਉੱਧਰ ਨਹੀਂ ਜਾਂਦੇ, ਲੇਕਿਨ ਚੀਜ਼ਾਂ ਬੜੀਆਂ ਬੇਰੁਖੀ ਨਾਲ ਵਾਪਰੀਆਂ। ਉਦੋਂ ਦੀ ਭਾਰਤ ਸਰਕਾਰ ਦਾ ਨਜ਼ਰੀਆ ਬੇਹੱਦ ਖਰਾਬ ਸੀ ਔਰ ਉਹਦੇ ਲਈ ਕਦੇ ਵੀ ਸਿੱਖ ਕੌਮ ਉਹਨਾਂ ਨੂੰ ਮਾਫ਼ ਨਹੀਂ ਕਰੂ। ਪਰ ਮੈਂ ਹੁਣ ਜਾਂਦੇ ਜਾਂਦੇ ਤੁਹਾਡੇ ਕੋਲ ਇਹ ਸਵਾਲ ਬੜਾ ਮੈਂ ਪੁੱਛਣਾ ਹੈ, ਸਾਡੀ ਕੌਮ
ਤੇ ਸਾਡੀ ਕੌਮ ਦੇ ਰਹਿਬਰ ਖਾਸ ਤੌਰ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕਿਹੋ ਜਿਹਾ ਰੋਲ ਪਲੇ ਕਰਨ ਇੰਨੀ ਦਿਨੀ ਜਦੋਂ ਦੁਨੀਆ ਭਰ ਦੇ ਵਿੱਚ ਹੁਣ ਡਿਜੀਟਲ ਕ੍ਰਾਂਤੀ ਆ, ਹੁਣ ਜਿਹੜਾ ਕੋਈ ਬੰਦਿਸ਼ ਨਹੀਂ ਗੀ, ਕੋਈ ਪਾਬੰਦੀ ਨਹੀਂ ਗੀ, ਅਸੀਂ ਆਪਣੀ ਗੁਰਬਾਣੀ ਨੂੰ, ਆਪਣੇ ਸਿਧਾਂਤ ਨੂੰ, ਆਪਣੇ ਜਿਹੜਾ ਥੋਟ ਪ੍ਰੋਸੈਸ ਹੈ ਸਿੱਖਇਜ਼ਮ ਦਾ, ਉਹਨੂੰ ਅੱਗੇ ਵਧਾਉਣ ਲਈ ਸਾਨੂੰ ਕਿਸੇ ਤੋਂ ਪਰਮਿਸ਼ਨ ਦੀ ਲੋੜ ਨਹੀਂ, ਅਸੀਂ ਇਹਨੂੰ ਅੱਗੇ ਵਿਸਥਾਰ ਦੇ ਸਕਦੇ ਹਾਂ, ਆਪਣੀ ਲੀਕ ਵੱਡੀ ਕਰ ਸਕਦੇ ਹਾਂ। ਉਦੋਂ ਸਿੰਘ ਸਾਹਿਬ ਜੋ ਕਰ ਰਹੇ ਆ ਜਾਂ ਜਿਸ ਤਰੀਕੇ ਨਾਲ ਅੱਗੇ ਵੱਧ ਰਹੇ ਆ, ਇਸ ਨਜ਼ਰੀਓ ਸਾਡੇ ਕਰਨ ਵਾਲੇ ਕਿਹੜੇ ਕੰਮ ਆ, ਅਹਿਮ ਤੁਹਾਨੂੰ ਲੱਗਦਾ ਸਾਡੇ ਕੌਮੀ ਮਸਲੇ ਕਿਹੜੇ ਆ ਜਿਹਨਾਂ ਨੂੰ ਹੱਥ ਪੈਣਾ ਚਾਹੀਦਾ, ਜਿਹੜੇ ਐਡਰੈਸ ਹੋਣੇ ਚਾਹੀਦੇ ਆ, ਜਿਹਨਾਂ ਦੇ ਉੱਤੇ ਦਿਨ ਰਾਤ ਕੰਮ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਸਾਡੇ ਅਸਾਸੇ ਸ਼੍ਰੋਮਣੀ ਕਮੇਟੀ ਦੇ ਅਸਾਸੇ ਨੇ, ਲੋਕ ਦਾਨ ਵੀ ਇੱਥੇ ਦਿੰਦੇ ਆ, ਆਸ ਵੀ ਇੱਥੋਂ ਹੀ ਕਰਦੇ ਆ, ਔਰ ਇਹ ਕਸਟੋਡੀਅਨ ਨੇ ਜਿੰਨੇ ਵੀ ਉੱਥੇ ਲੋਕ ਬੈਠੇ ਆ, ਕਸਟੋਡੀਅਨ ਨੇ ਪੂਰੀ ਕੌਮ ਦੇ। ਕੀ ਕਹਿੰਦੇ ਹੋ? ਦੇਖੋ ਤੁਸੀਂ ਬੜਾ ਵੱਡਾ ਸਵਾਲ ਕਰਤਾ ਜਿੱਥੇ ਤੁਹਾਡੀ ਪੂਰੀ ਡਿਬੇਟ ਹੋ ਸਕਦੀ ਹੈ, ਪਰ ਇੱਕ ਦੋ ਗੱਲਾਂ ਮੈਂ ਸਿਰਫ ਕਿਉਂਕਿ ਗੱਲ ਦੀ ਪਹਿਲੀ ਮੈਂ ਉਹਨੂੰ ਕੰਟੀਨਿਊ ਕਰਾਂ ਕਿ ਜਥੇਦਾਰ ਸਾਹਿਬ ਇਹ ਵੀ ਯਾਦ ਰੱਖੋ ਕਿ ਜਦੋਂ ਕਰਤਾਰਪੁਰ ਅੱਲਾਂ ਦਾ ਬਣਿਆ ਕਿੱਡੀ ਵੱਡੀ ਜਥੇਦਾਰ ਸਾਹਿਬ ਤੁਹਾਡੀ ਵਿਕਟਰੀ ਹੈ, ਸਿੱਖ ਕੌਮ ਦੀ ਵਿਕਟਰੀ ਹੈ ਕਿ ਇਹ ਅਸੀਂ ਇਤਿਹਾਸ ਵਿੱਚ ਦੋ ਮੁਲਕਾਂ ਨੂੰ ਜੋੜਨ ਵਾਲਾ, ਉਹ ਮੁਲਕ ਜਿਹਨਾਂ ਦੀਆਂ ਅੰਬੈਸੀਆਂ ਕੰਮ ਨਹੀਂ ਕਰਦੀਆਂ, ਉਹ ਮੁਲਕ ਜਿਹਦੀਆਂ ਫੌਜਾਂ ਹਰ ਵਕਤ ਬੰਦੂਕ ਲੈ ਕੇ ਖੜੀਆਂ, ਉਹਨਾਂ ਦੋਵਾਂ ਸਰਕਾਰਾਂ ਨੂੰ ਕਿਵੇਂ ਜੋੜ ਕੇ ਸਿੰਘ ਸਾਹਿਬ ਇਹ ਫੈਸਲਾ ਕੌਮ ਦੀ ਸਿਰ ਉੱਚ ਹੋਇਆ। ਔਰ ਉਹ ਯਾਦ ਰੱਖੋ, ਮੈਂ ਵੀ ਬੈਠਾ ਸੀ ਕਿ ਜਦੋਂ ਮੋਦੀ ਸਾਹਿਬ ਨੂੰ ਆਏ ਉਦਘਾਟਨ ਕੀਤਾ ਤੇ ਉਦਘਾਟਨ ਕਰਕੇ ਮੋਦੀ ਜੀ ਨੇ ਨਿਸ਼ਾਨ ਸਾਹਿਬ ਜਥੇਦਾਰ ਸਾਹਿਬ ਨੂੰ ਉਠਾਇਆ। ਇਹ ਇਤਿਹਾਸਕ ਫੈਸਲਾ ਅੱਜ ਤੱਕ ਸਿੱਖਾਂ ਨੇ ਗੌਲਿਆ ਨਹੀਂ ਕਿ ਇੰਡੀਆ ਦਾ ਪ੍ਰਧਾਨ ਮੰਤਰੀ ਉੱਥੇ, ਚੀਫ ਮਿਨਿਸਟਰ ਬੈਠਾ ਪੰਜਾਬ ਮਹਾਰਾਜਾ ਸਾਹਿਬ, ਉੱਥੇ ਡਾਕਟਰ ਮਨਮੋਹਨ ਸਿੰਘ ਬੈਠਾ, ਉੱਥੇ ਬਾਦਲ ਸਾਹਿਬ ਬੈਠੇ, ਲੇਕਿਨ ਮੋਦੀ ਜੀ ਨੇ ਜਿਹੜਾ ਲੀਡ ਕਰਨਾ ਸੀ ਜਥਾ ਅੰਦਰ, ਉਹ ਨਿਸ਼ਾਨ ਸਾਹਿਬ ਜਥੇਦਾਰ ਅਕਾਲ ਤਖ਼ਤ ਨੂੰ ਉਠਾਇਆ। ਇਸ ਤੋਂ ਵੱਡੀ ਸਰਕਾਰ ਦੀ ਜਥੇਦਾਰ ਸਾਹਿਬ ਪ੍ਰਤੀ ਸ਼ਰਧਾ ਜਾਂ ਇੰਪੋਰਟੈਂਸ ਕਿਸੇ ਕੌਮ ਦਾ ਲੀਡਰ ਜਥੇਦਾਰ, ਬਲਕਿ ਇੰਨੇ ਚਾਰ ਪੋਲੀਟੀਕਲ ਲੀਡਰਾਂ ਨੂੰ, ਹਾਲਾਂਕਿ ਮਹਾਰਾਜਾ ਪਟਿਆਲਾ ਦਾ ਹੱਕ ਬਣਦਾ ਸੀ, ਡਾਕਟਰ ਮਨਮੋਹਨ ਸਿੰਘ ਬੈਠੇ ਸੀ, ਬਾਦਲ ਸਾਹਿਬ ਸੀ, ਵੀ ਤਿੰਨੋਂ ਚਾਰੋਂ ਇਕੱਠੇ ਚਲੋ, ਨਹੀਂ ਉਹਨਾਂ ਨੇ ਜਥੇਦਾਰ ਅਕਾਲ ਤਖ਼ਤ। ਸੋ ਸਰਕਾਰਾਂ ਤੇ ਜਥੇਦਾਰ ਜੀ ਤੁਹਾਡੇ ਮਗਰ ਫਿਰਦੀਆਂ, ਮੈਂ ਤੇ ਹੈਰਾਨ ਹਾਂ ਵੀ ਸਾਨੂੰ ਇਹ ਸ਼ੱਕ ਕਿਵੇਂ ਹੋ ਗਿਆ। ਸੋ ਇਸ ਕਰਕੇ ਜਥੇਦਾਰ ਸਾਹਿਬ ਤੇ ਮੈਂ ਬੜੀ ਕਦਰ ਕਰਦਾ, ਜਦ ਇਹ ਆਏ ਇਹਨਾਂ ਦਾ ਜਿਹੜਾ ਨੈਚੁਰਲੀ ਐਕਟੀਵਿਟੀ ਇੰਨੀ ਵਧੀ ਹੈ, ਇਹਨਾਂ ਦਾ ਨੌਲੇਜ ਹੈ, ਅਕੈਡੈਮਿਕ ਕੁਆਲੀਫਿਕੇਸ਼ਨ ਆ ਸਾਰੀਆਂ ਇਹਨਾਂ ਕੋਲ, ਔਰ ਲਗਨ ਹੈ ਬੜੀਆਂ, ਹੁਣ ਮੀਟਿੰਗਾਂ ਕਰ ਰਹੇ, ਇੰਟਲੈਕਚੁਅਲ ਦੀਆਂ ਕਰ ਰਹੇ, ਇਹ ਦੋ ਤਿੰਨ ਕਰ ਚੁੱਕੇ ਹਨ, ਅਤੇ ਅਸੀਂ ਸਾਰੇ ਇਹੀ ਚਾਹੁੰਦੇ ਹਾਂ ਕਿ ਕੌਮ ਨੂੰ ਠੀਕ ਸਿਹਤ ਮਿਲੇ। ਔਰ ਮੈਂ ਤਾਂ ਮਾਫ਼ ਕਰੋਗੇ, ਬੜੀ ਵਾਰੀ ਕਹਿਣਾ, ਹਾਈਲੀ ਪੋਲੀਟੀਕਲਾਈਜ਼ਿੰਗ ਕਮਿਊਨਿਟੀ ਦਾ ਸਾਨੂੰ ਨੁਕਸਾਨ ਹੋਇਆ, ਧਰਮ ਪਿੱਛੇ ਚਲਾ ਗਿਆ, ਪੋਲੀਟਿਕਸ ਉੱਪਰ ਆ ਗਿਆ। ਜਥੇਦਾਰ ਸਾਹਿਬ ਨੂੰ ਇਹ ਮੋੜਾ ਦੇਣ ਕਿ ਸਿੱਖ ਧਰਮ ਨੂੰ ਲੋੜ ਹੈ ਧਰਮ ਦੀ ਵਾਧੇ ਦੀ, ਸਿੱਖਾਂ ਨੂੰ ਧਾਰਮਿਕ ਬਣਾਉਣ ਦੀ, ਗੁਰੂ ਨਾਨਕ ਦਾ ਨਾਮ ਦੁਨੀਆਂ 'ਚ ਪਹੁੰਚਾਉਣ ਦੀ, ਔਰ ਘੱਟ ਪੋਲੀਟਿਕਸ ਕਰਨ ਦੀ। ਪੋਲੀਟਿਕਸ ਦਾ ਬਹੁਤ ਨੁਕਸਾਨ ਉਠਾ ਚੁੱਕੇ। ਆਖਰੀ ਸਵਾਲ ਪਿੱਛੇ ਇੱਕ ਵਾਰੀ, ਕਿਉਂਕਿ ਹੁਣ ਗੱਲ ਤੁਰੀ ਤੇ ਤੋਰ ਲੈਂਦੇ ਹਾਂ, 2 ਮਿੰਟ 'ਚ ਗੱਲ ਮੁੱਕ ਜਾਊਗੀ। ਪਿੱਛੇ ਇੱਕ ਵਾਰੀ ਸਿੰਘ ਸਾਹਿਬ ਨੇ ਆਰਐਸਐਸ ਪ੍ਰਮੁੱਖ ਦੇ ਡੀਐਨਏ ਤੇ ਵੀ ਟਿੱਪਣੀ ਕਰਤੀ, ਉਹਨਾਂ ਨੂੰ ਇਸ ਗੱਲ ਦਾ ਸਿੰਘ ਸਾਹਿਬ ਨੂੰ ਸ਼ਾਇਦ ਮਲਾਲ ਆ ਕਿ ਆਰਐਸਐਸ ਵਰਗੀ ਸੰਸਥਾ ਉਹਦੇ ਪ੍ਰਮੁੱਖ ਜਦੋਂ ਬੋਲਦੇ ਆ, ਉਹ ਕਹਿੰਦੇ ਆ ਕਿ ਸਾਰਾ ਭਾਰਤ ਜਿਹੜਾ ਵਾ ਉਹ ਹਿੰਦੂ ਆ, ਹਿੰਦੂ ਰਾਸ਼ਟਰ ਆ, ਜਾਂ ਉਹਨਾਂ ਨੂੰ ਲੱਗਦਾ ਕਿ ਸਿੱਖਾਂ ਦੀ ਆਇਡੈਂਟੀ ਨੂੰ ਲੈ ਕੇ ਵੀ ਇਹ ਲੋਕ ਕਦੇ ਸਪਸ਼ਟ ਨਹੀਂ ਹੁੰਦੇ। ਇੱਕ ਵਾਰੀ ਮੈਂ, ਮੇਰੇ ਨਾਲ ਕਿਸੇ ਨੇ ਜ਼ਿਕਰ ਕੀਤਾ ਸੀ, ਆਰਐਸਐਸ ਦੇ ਕੋਈ ਪ੍ਰਚਾਰਕ ਸੀਗੇ ਪੰਜਾਬ ਦੇ ਪ੍ਰਮੁੱਖ ਰਾਮ ਗੋਪਾਲ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਦੋਂ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸੀ, ਉਦੋਂ ਦੇ ਜਿਹੜੇ ਆਰਐਸਐਸ ਪ੍ਰਮੁੱਖ ਸ਼ਾਇਦ ਸੁਦਰਸ਼ਨ ਸੀਗੇ, ਉਹਨਾਂ ਨੇ ਤੁਹਾਨੂੰ ਲਿਖਤ ਵਿੱਚ ਦਿੱਤਾ ਸੀ ਕਿ ਅਸੀਂ ਸਿੱਖ ਕੌਮ ਨੂੰ ਇੱਕ ਵੱਖਰੀ ਕੌਮ ਮੰਨਦੇ ਹਾਂ। ਤੁਹਾਡੇ ਜਿਹੜੀ ਉਹਨਾਂ ਨਾਲ ਗੱਲਬਾਤ ਹੋਈ, ਜਿਹੜੀ ਚਿੱਠੀ ਪੱਤਰ ਹੋਈ ਜਾਂ ਮੀਟਿੰਗ ਹੋਈ, ਉਹਦੇ ਵਿੱਚ ਉਹਨਾਂ ਦਾ ਐਟੀਟਿਊਡ ਕੀ ਸੀ? ਸੱਚਮੁੱਚ ਇਹ ਮਸਲਾ ਹੱਲ ਹੋ ਚੁੱਕਿਆ, ਜਾਂ ਅਕਸਰ ਇਹ ਸਾਡੇ ਸਾਹਮਣੇ ਕਿਉਂ ਆ ਜਾਂਦਾ, ਤੇ ਸਿੰਘ ਸਾਹਿਬ ਵੀ ਇਹਦੇ ਉੱਤੇ ਅਕਸਰ ਭਾਵੁਕ ਹੋ ਜਾਂਦੇ? ਦੇਖੋ, ਮਾਫ਼ ਕਰਿਓ, ਜਥੇਦਾਰ ਸਾਹਿਬ ਜੋ ਕਹਿੰਦੇ ਨੇ ਮੈਂ ਟਿੱਪਣੀ ਨਹੀਂ ਕਰ ਸਕਦਾ, ਮੈਂ ਮਾਫ਼ੀ ਮੰਗਦਾ, ਲੇਕਿਨ ਜੋ ਮੋਹਨ ਭਾਗਵਤ ਨੇ ਕਿਹਾ ਕੋਈ ਗਲਤ ਕਿਹਾ ਹੀ ਨਹੀਂ। ਦੇਖੋ ਤੁਸੀਂ ਕਹੋਗੇ, ਮੈਂ ਵੀ ਕਹਾਂਗਾ, ਮੈਂ ਵੀ ਇਤਿਹਾਸ ਦਾ ਸਬਜੈਕਟ, ਉਹ ਕਹਿੰਦਾ ਜੋ ਹਿੰਦੁਸਤਾਨ ਦਾ ਵਾਸੀ ਸੀ ਕਿਸੇ ਵਕਤ, ਉਹ ਕੌਣ ਸੀ? ਬਾਅਦ ਵਿੱਚ ਮੁਸਲਮਾਨ ਆਏ, ਬਾਅਦ ਵਿੱਚ ਕ੍ਰਿਸਚੀਅਨ ਆਏ, ਸਿੱਖ ਤਾਂ ਸਾਰੇ ਹੈ ਹੀ ਆਪਾਂ 300 ਸਾਲ ਦੇ। ਸੋ ਉਹਨੇ ਕਿਹਾ ਕਿ ਜਿਹੜਾ ਇਸ ਦਾ ਵਾਸੀ ਸੀ ਓਰੀਜਨਲ, ਨੈਚੁਰਲੀ ਉਹਦਾ ਇੱਕ ਇੱਕ ਕਲਚਰ ਸੀ, ਸਭ ਕੁਝ ਸੀ। ਸੋ ਉਹ ਇਹਨੂੰ ਉਮੀਦ ਨਹੀਂ ਕਿਹਾ
कि असी सिख नहीं या मुसलमान क्या जिन्हें तुसी आओ क्योंकि बाहरों तो बहुत थोड़े आए सारे इतों कन्वर्ट होए कई मुसलमान बने क्रिश्चियन बने कोई सिख बने सो साडा जिहड़ा पिछोकड़ है वह एक है उन्होंने गल गई कोई साढ़े खिलाफ नहीं गई पता जद्दार साहब ने किवें टिप्पणी फड़ के जातियात पा के वो खिलाफ करता कि वह ईरानी है इट मीन कि ईरानी ज्यादा रेंदे इंडिया चलो वो तो उन्होंने गल लेकिन दूजी मैं बड़ी गल क्लीयर कर दिया ये बड़ी गलतफहमी लोगों को पहला भी हुई है मैं तो तुम्हें चाहना एक डिबेट करो एक गल समझो कि सिख मिनोरिटी कौम भारत सरकार और भारत का पार्लीमेंट और भारत का कॉन्स्टिट्यूशन रिकगनाइज कर चुका 1992 एक्ट बनया कि हिंदुस्तान में मिनोरिटी मिनोरिटी मनो उस एक्ट में उन्होंने कहा जी हाँ कौन मिनोरिटी पांच पहली मुसलमान दूजी ईसाई तीजी सिख चौथी पारसी पंजवीं बुद्ध ये पंजां नूं मिनोरिटी होने का राइट हिंदुस्तान पार्लीमेंट दे चुकी सो सिख वक्री कौम नूं मानता हो चुकी है ये हुण ना आरएसएस रोक सकती है ना कोई भारत सरकार रोकती है जब तक कि पार्लीमेंट का एक्ट मुड़ के रिजैक्ट ना हो सो असी तो वक्री कौम आलरेडी हाँ मिनोरिटी कमीशन में जिहड़े मैंबर होंदे ने कोई हिंदू नहीं होंदा वह सारे इन्हां कौमां दे ते पहली बार इस गुरु की कृपा नाल मैं इको सिख हाँ जिहड़े इस कमीशन का चेयरमैन बनया इस करके मैं सिख हाँ तो जे मैं सिख वक्री कौम नहीं तो मैं मैंबर किवें बनता सो इस करके लोगों से असी एक गलत जी इनफॉर्मेशन नहीं देनी चाहिए सिख इज रिकगनाइज सिख इज रिकगनाइज और जी गल तुसी कही है कि मैं जो मिनोरिटी कमीशन चेयरमैन बनया मैं ये गलतफहमी दूर करने लिए आरएसएस मुखी को लैटर पाया मैं कहा जी ये बड़ी चर्चा है कि तुम कहते हो कि सिख वक्री कौम नहीं क्लीयर करो उन्हें उस वक्त आई गुड ऑफ फेम उसने अपना वफद भेजा लैटर दे के वो मेरे दफ्तर आए सारा कमीशन बैठा कमीशन की मीटिंग उन्होंने लिख के दिता फिर प्रेस कॉन्फ्रेंस की कि साडा कोई डिस्प्यूट नहीं गुरु गोबिंद सिंह जो वक्री कौम बना गया असी उन्होंने मानता दें असी उहदे नाल हाँ असी कदे कोई डिस्प्यूट नहीं करते इन राइटिंग पे दफ्तर साढ़े आर एस एस का बयान सारे अखबारों में प्रिंट होया मैं तुहानू भी एक बारी कापी भेजी सी और सारिया किताबा छपिया ये ऐलान ये 2002 कर चुके आलरेडी इस तो बाद देखो जो आनंद मैरिज एक्ट पेश होंदा है पार्लीमेंट ये सिख कौम का बकरा मैं बनवाया मेरी मूव सी सारे सिख एम पी ने साइन किए उन्हें वोटिंग यूनैनिमस हुई सारी बीजेपी ने वोट पाए भी जे आनंद मैरिज एक्ट सिखा का वखरा हो रहा तो किसी आर एस एस ने या बीजेपी ने मुखालफत की ना सुषमा ने भी की अरुण जैतले दोनों लीडर सन दो ही उठ के खड़े हुए उन्होंने वोट पाई मेरे बयान सो मैं तो कहना कई गल् थी बिना मतलब तो हाँ साढ़े कोई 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 बंदा गलती कर सकता कोई इंडिविजुअल करता सिख भी कई इंडिविजुअल हिंदुओं के खिलाफ बोल बोल के थक जाते हैं सो वह गल् जगदार साहब न एक मीटिंग करके कलैरिटी करनी चाहिए है बजाय असी कि अपने घर बैठे करिए मैं तो एक बार क्रिश्चियन जिन्हें सारे इंडिया के श्रोमणी कमेटी के प्रधान बडूंगर साहब सन बीबी किरण जौहर ये दफ्तर मेरे आए मैं जॉइंट मीटिंग करा सारे इंडिया के क्रिश्चियन पादरी बड़े लीडर भैया बैठो सिखा का क्रिश्चियन के झगड़े खत्म हो सो ये जो इशूज हैं ये तो गलबात गलतफहमी दूर करो ना कि दुश्मनी बताओ ये सानू लोड़ नहीं गुरु तो कहना सानू सब को मीत हम आपन की ना हम सब ना के साजन गुरु का तो यह उद्देश है लड़ाइया क्यों पाइए पूछिए ये है गलतफहमी है जरदार साहब की है तो बुला सकते हैं किसी आर एस एस वालों आओ भाई अमृतसर मेरे दफ्तर आके मैं दसो कौन ना करेगा ये तुहानू कहन तुसी लिया सकते हो मेरे मतलब सानू लोड़ इस वक्त सिख कौम नू अपने होर कमां लई ना कि असी बिना मतलब तो होर लड़ाइया चढ़िया बताइए सिंह साहब को बड़ी ताकत है बड़ी रब का गुरु महाराज की कृपा है उन्होंने भी इधर ध्यान दे के ये गल्लां कौम की बेहतरी करनी चाहिए सरदार साहब बहुत मेहरबानी दरअसल साडा मकसद दोस्तों ये होंदा है कि किसी भी इशू नू जे समझण दा यतन करिए तोड़ के उहदे अंदर वड़न दी कोशिश करिए ता कि गलत फहमिया का एक दौर मुड़ के अगे जाके मसलियां नू वड्डे बना दिंदा है दूजा पहलू यह है कि आर एस एस वर्गी वड्डी जमात जिहड़ी एक वड्डी बहुगिणती नू रीप्रजेंट करती है थॉट प्रोसैस के नजरिए तो उन्हों भी संजम ना चलना चाहिए उन्होंने भी टिप्पणी करन तो पहला दूजियां दीयां भावनावां दा ध्यान रखना चाहिए ते साडी खास तौर पर क्योंकि एक सिखां दी वक्री आइडेंटिटी आ जजारू कौम है और साडा इतिहास सानू माण दिंदा है कि असी बहुत सारिया कुरबानियां वक् वक् मौकियां ते कीतियां पर साडी एक ड्यूटी बनती है कि असी यहूदियां वांग जां बाकी उन्हां कौमां वांग जिन्हां ने घट गिणती हुंदिया वड्डियां तरक्कियां कीतियां वक् वक् शोबियां च उन्हां ने अपना नाम बनाया
ਸਾਨੂੰ ਹੁਣ ਲੜਨ ਪਿੰਡ ਤੋਂ ਅੱਗੇ ਵੱਧ ਕੇ ਸਾਨੂੰ ਆਰਥਿਕ ਖੇਤਰ ਦੇ ਵਿੱਚ ਔਰ ਬਾਕੀ ਥਾਵਾਂ ਦੇ ਉੱਤੇ ਮੱਲ ਮਾਰਨੀ ਚਾਹੀਦੀ ਆ। ਸਾਡੀ ਤਾਂ ਅਰਦਾਸ ਵਿੱਚ ਹੀ ਆਉਂਦਾ ਹੈ ਕਿ ਸਾਡਾ ਜਿਹੜਾ ਮਨ ਨੀਵਾਂ ਤੇ ਮੱਤ ਉੱਚੀ ਆ, ਪਰ ਅਕਸਰ ਅਸੀਂ ਲੜਨ ਭਿੰਨ ਦੇ ਵਿੱਚ ਆਪਣੀਆਂ ਸੰਸਥਾਵਾਂ ਨੂੰ ਬਰਬਾਦ ਕਰਨ ਤੱਕ ਪਹੁੰਚ ਜਾਂਦੇ ਹਾਂ ਔਰ ਛੋਟੇ ਛੋਟੇ ਮਸਲਿਆਂ ਨੂੰ ਅਸੀਂ ਇੰਨਾ ਖਿੱਚਦੇ ਹਾਂ ਕਿ ਬਾਅਦ ਦੇ ਵਿੱਚ ਕਿਸੇ ਵੇਲੇ ਉਹ ਅਕਾਊ ਹੋ ਜਾਂਦੇ ਆ। ਬਹੁਤ ਮਿਹਰਬਾਨੀ ਸਿਆਸਤ, ਸਰਦਾਰ ਸਾਹਿਬ ਨੇ ਕਿਹਾ ਇਹ ਸਿਆਸਤ ਨੇ ਸਾਨੂੰ ਬਹੁਤ ਪਿੱਛੇ ਧੱਕਿਆ ਹੈ ਔਰ ਖਾਸ ਤੌਰ ਤੇ ਇੱਕ ਵੱਖਰਾ ਸੰਵਾਦ, ਇੱਕ ਵੱਖਰੀ ਡਿਬੇਟ ਚਾਹੀਦੀ ਹੈ। ਸਰਦਾਰ ਸਾਹਿਬ ਨੇ ਇੱਕ ਦਿਨ ਮੈਂ ਗੱਲ ਕੀਤੀ ਸੁਣੀ ਵੀ ਸੀ ਕਿ ਜਿੱਥੇ ਜਿੱਥੇ ਵੀ ਇਲੈਕਸ਼ਨ ਆ ਗਈ ਉੱਥੇ ਉੱਥੇ ਵੰਡੀਆਂ ਪੈ ਗਈਆਂ। ਸਾਡੀ ਸ਼੍ਰੋਮਣੀ ਕਮੇਟੀ ਜਾਂ ਕੌਮ ਦੇ ਕੋਈ ਵੀ ਮਸਲੇ ਆ ਉਹਨਾਂ ਨੂੰ ਇਲੈਕਸ਼ਨ ਰਾਹੀਂ ਹੱਲ ਨਹੀਂ ਕੀਤਾ ਜਾ ਸਕਦਾ। ਖੈਰ, ਇਹਨਾਂ ਤੇ ਅੱਗੇ ਦੁਬਾਰਾ ਗੱਲ ਕਰਾਂਗੇ। ਸਰਦਾਰ ਸਾਹਿਬ ਬਹੁਤ ਮਿਹਰਬਾਨੀ, ਬਹੁਤ ਧੰਨਵਾਦ। ਥੈਂਕ ਯੂ ਜੀ, ਗਲਤ ਕਿਹਾ ਹੋਇਆ, ਮਾਫੀ। ਮੇਰਾ ਸਭ ਸੁਝਾਅ ਇਹ ਹੈ ਕਿ ਸਿੰਘ ਸਾਹਿਬ ਜਿਹੜੇ ਸਾਡੀ ਇਹ ਮਸਲੇ ਇਹਨਾਂ ਨੂੰ ਠੀਕ ਰੂਪ ਵਿੱਚ ਨਾਲ ਲੋਕਾਂ ਨੂੰ ਜੋੜਨ ਦਾ ਮਿਹਰਬਾਨੀ। ਥੈਂਕ ਯੂ, ਸਤਿ ਸ੍ਰੀ ਅਕਾਲ।